हाँ जी, सत श्री अकाल जी सारिआं नूं। दोस्तो, अज दी वीडियो विच आपां गल करांगे कि जदों अमर सिंह चमकीला ने सनमुख सिंह आजाद नाल अपने असल नाम नूं लै के, जो कि धनी राम सी, एक व्यंग कसिया सी, भाव अपने असल नाम उत्ते टीचर कीती सी कि यार मेरा नाम तां गाउण वालिआं वाला घट ते लालिआं वाला ज़्यादा लगता। तो अगों सनमुख सिंह आजाद ने कहा कि चल फिर तू ही दस कि तेरा किहो जिहा नाम रखी है। चमकीले ने कहा सी कि कोई चकमा जिहा नाम होवे जिवें कि रंगीले जट दा है। अते नाल इह भी कहा सी कि मैं नाल संधीला गोत नहीं वरतना, क्योंकि यह गोत धांधरे वाला पहला अपने नाम नाल वरतदा है, लोगों नूं भुलेखा पऊगा। आजो दोस्तो, अज आही गलबात तुहाडे नाल शेयर करनी है। केसर सिंह टिक्की और कुलविंदर कुकी ने बस अड्डे को एक कमरा किराए पर लिया हुआ सी। उस कमरे में एक बाजा, एक ढोलक ते एक घड़ा पिया हुंदा सी। वेले समय धनी राम उत्थे जा के रियाज करे करदा सी। टिक्की ढोलकी वजाउंदा सी, कुकी घड़ा, ते धनी राम हारमोनियम फड़ के गीत गाउंदा रहिंदा सी। कदे कदे धनी राम उन्हां कोल हनेरा होए ते सौं भी जाया करदा सी। इंज ही एक रात दारू पी के धनी राम टिक्की कोल सौ गया सी। अगली सवेर टिक्की ने कितने प्रोग्राम से जाना सी। केसर सिंह टिक्की अपनी ढोलक चुक के तुरन ही लग्या सी। चंगा तो नहीं, मैं चलिया छिंदे नाल बड़ैल 45 सैक्टर कोल, रामलीला का प्रोग्राम बुक होया, 10-15 दिन लगनगे उत्थे, तू पिछों कमरे का ख्याल रखी। 2 हफ्ते इत्थे मैं की करूँ, ना मेरा कले का रियाज करन उचित करना। घड़े वाला कुकी भी अपने पिंड नूं गया होया, मैं भी तेरे नाल ही चलना। मंजे ते लम्मा पिया धनी राम उठ के बैठ गया सी। चल आपां छिंदे नूं पुछ लवांगे। दोनों जने बस अड्डे वल नूं तुर पए सी। दरअसल टिक्की आप ही धनी राम नूं नाल ले जाणा चाहुंदा सी। उस पिछे टिक्की दा अपना मतलब छुपिया होया सी। प्रोग्राम वाले 15-16 दिन सारी पार्टी दे बंदिआं दी टहला सेवा टिक्की नूं करनी पैणी सी। आम तौर ते खाणे तों पाणी तक दे सब कम टिक्की करिआ करदा सी। धनी राम अजे नवा नवा उन्हां दी पार्टी विच शामिल होया सी। लुधियाणे दे गायकां दी इह परंपरा रही सी कि जदों कोई नवा मुंडा गायकी सिखण जां साज वजाउण लई स्टेज ते जाण लगदा तां उसनूं अपनी कला वल ध्यान घट ही देण दिंदे सी, सगों हर वेले अपने गोल पुणे करवाउंदे रहिंदे सी। इंज ही टिक्की ने अपनी जगह धनी राम नूं फिट कर लिया सी। चिंता जां उस नाल गाई, कोई गायका जदों किसी चीज़ की केसर सिंह टिक्की नूं फरमाइश करदी तां टिक्की अगों धनी राम नूं हुक्म चाड़ दिंदा सी। जदों उह लुधियाणे बस अड्डे ते पहुँचे तां अगों होर साजी अते स्टेज सैकटरी सनमुख सिंह आजाद उर्फ मुखा खड़े टिक्की नूं उड़ीक रहे सी। टिक्की ने धनी राम दे नाल जाण बारे गल कीती तां मुखा हिचकिचाउंदा सी। देख टिक्की, आपां नूं रामलीला वालिआं ने पहले ही बहुत घट पैसे दित्ते हन, जिन्ने घट बंदे लजाइए उहदे विच ही आपां नूं फायदा है, इहनूं पेमेंट आपां नहीं दे सकदे। पापा जी, इह पेमेंट नहीं मंगदा, उंज ही अपने नाल चलिआ जाऊगा। आपां नूं चाह पाणी फड़ाओ, होर 100 कम होणगे, आपां इहदे तों करावांगे। टिक्की ने मुखे नूं गल्लां दा नागबल मारिआ सी। चंगा, फिर इहदा किराया कौण लाऊ बस दा? चिंदा किन्ना लालची आ तैनूं पता है, उहने अपने पैसिआं चों कट लैणे आ। ओहो, तुसीं उह ना फिक्र करो, ਉਹ ਇਹ ਆਪੇ ਲਾ ਲਵੇਗਾ ਜਾਂ ਮੈਂ ਲਾ ਦੇਵਾਂਗਾ, ਇਹ ਠੀਕ ਹੈ, ਆਓ ਚੜ੍ਹੀਏ ਬੱਸ 'ਤੇ। ਸਾਰੇ ਜਣੇ ਬੜੈਲ ਪਹੁੰਚ ਗਏ ਸੀ। ਰਾਤ ਨੂੰ ਰਾਮਲੀਲਾ ਹੁੰਦੀ ਸੀ। ਲੋਕਾਂ ਨੂੰ ਬੰਨੀ ਰੱਖਣ ਲਈ ਵਿੱਚ ਵਿਚਾਲੇ ਸੁਰਿੰਦਰ ਚਿੰਦਾ ਅਤੇ ਸੋਨੀਆ ਇੱਕ ਅੱਧਾ ਗੀਤ ਗਾ ਦਿੰਦੇ ਸੀ। ਧਨੀ ਰਾਮ ਹਾਰਮੋਨੀਅਮ ਜਾਂ ਤੂੰਬੀ ਨਾਲ ਛਿੰਦੇ ਦਾ ਸਾਥ ਦਿੰਦਾ ਸੀ। ਧਨੀ ਰਾਮ ਕੰਮਾਂ ਨੂੰ ਪ੍ਰਤੀਲਾ ਅਤੇ ਮਿੱਠ ਬੋਲੜਾ ਹੋਣ ਕਰਕੇ ਪ੍ਰਬੰਧਕਾਂ ਦੀ ਨਿਗਾਹ ਚੜ੍ਹ ਗਿਆ ਸੀ। ਅਗਲੇ ਦਿਨ ਕੱਪੜੇ ਪ੍ਰੈੱਸ ਕਰਦਾ ਹੋਇਆ ਧਨੀ ਰਾਮ ਕੋਈ ਗਾਣਾ ਗੁਣਗੁਣਾ ਰਿਹਾ ਸੀ। ਇੱਕ ਪ੍ਰਬੰਧਕ ਨੇ ਲੰਘਦਿਆਂ ਹੋਇਆ ਉਸਨੂੰ ਸੁਣ ਲਿਆ ਸੀ। ਉਸ ਸ਼ਾਮ ਪ੍ਰਬੰਧਕ ਨੇ ਫਰਮਾਇਸ਼ ਕੀਤੀ ਸੀ, ਤੁਹਾਡੇ ਨਾਲ ਇਹ ਜੋ ਮੁੰਡਾ ਹਾਰਮੋਨੀਅਮ ਵਜਾਉਂਦਾ ਹੈ, ਇਸ ਨੂੰ ਵੀ ਰਾਤ ਨੂੰ ਇੱਕ ਗਾਣਾ ਗਾਉਣ ਦਾ ਟਾਈਮ ਦਿੱਤਾ ਜਾਵੇ। ਗਾਉਣ ਵਾਲੀ ਸਾਰੀ ਪਾਰਟੀ ਨੇ ਇਸ ਫਰਮਾਇਸ਼ ਨੂੰ ਪ੍ਰਵਾਨ ਕਰ ਲਿਆ ਸੀ। ਛਿੰਦੇ ਨੂੰ ਵੀ ਕੋਈ ਖਾਸ ਇਤਰਾਜ਼ ਨਹੀਂ ਸੀ, ਲੇਕਿਨ ਧਨੀ ਰਾਮ ਸਟੇਜ 'ਤੇ ਗਾਉਣ ਤੋਂ ਕੰਨੀ ਕਤਰਾਉਂਦਾ ਸੀ। ਜਦੋਂ ਸਾਰਿਆਂ ਨੇ ਇਸ ਦਾ ਕਾਰਨ ਪੁੱਛਿਆ ਤਾਂ ਉਹ ਬੋਲਿਆ ਸੀ, ਯਾਰ ਮੇਰਾ ਨਾਮ ਗਾਉਣ ਵਾਲਿਆਂ ਵਾਲਾ ਘੱਟ ਅਤੇ ਸੇਠਾਂ ਵਾਲਾ ਜ਼ਿਆਦਾ ਲੱਗਦਾ। ਜਦੋਂ ਤੁਸੀਂ ਧਨੀਆਂ ਕਹਿੰਦੇ ਹੋ ਉਦੋਂ ਤਾਂ ਜਮ੍ਹਾਂ ਹੀ ਗੰਢੇ ਗਲ ਜਾਂਦੇ ਆ। ਅਗਲਾ ਸਮਝਦਾ ਕਿ ਸਬਜ਼ੀ ਮੰਡੀਓਂ ਫੜ ਕੇ ਲਿਆਉਂਦਾ ਕੋਈ, ਗਾਉਣ ਵਾਲਿਆਂ ਦੇ ਤਾਂ ਅੱਡ ਜਿਹੇ ਇਨਾਮ ਹੁੰਦੇ ਆ। ਤੁਸੀਂ ਜਦੋਂ ਮੇਰਾ ਨਾਮ ਸਟੇਜ 'ਤੇ ਅਨਾਊਂਸ ਕਰੋਗੇ ਧਨੀ ਰਾਮ, ਤਾਂ ਲੋਕਾਂ ਨੂੰ ਐਂ ਲੱਗਣਾ ਜਿਵੇਂ ਕਿਸੇ ਲਾਲੇ ਨੂੰ ਸੱਦਿਆ ਹੁੰਦਾ। ਚੱਲ ਫਿਰ ਤੇਰਾ ਨਾਮ ਬਦਲ ਦਿੰਦੇ ਹਾਂ,
ਕਿਹੋ ਜਿਹਾ ਨਾਂ ਰੱਖੀਏ ਤੇਰਾ। ਧਨੀ ਰਾਮ ਨੇ ਆਪਣੀ ਇੱਛਾ ਪ੍ਰਗਟ ਕੀਤੀ ਸੀ, ਮੇਰਾ ਕੋਈ ਚੱਕਮਾ ਜਿਹਾ ਨਾਮ ਰੱਖੋ ਜਿਵੇਂ ਰੰਗੀਲੇ ਜੱਟ ਦਾ ਹੈ, ਇਹੋ ਜਿਹਾ ਨਾਮ ਜਿਹੜਾ ਮਾਰਕੀਟ ਵਿੱਚ ਚੱਲੇ ਵੀ, ਚਮਕੇ ਵੀ ਅਤੇ ਅਮਰ ਵੀ ਹੋ ਜਾਵੇ। ਉਂਝ ਮੇਰਾ ਨਾਮ ਅਮਰ ਸਿੰਘ ਸੰਧੀਲਾ ਹੈ, ਪਰ ਬਹੁਤੇ ਲੋਕਾਂ ਨੂੰ ਪਤਾ ਨਹੀਂ। ਮੈਂ ਸੰਧੀਲਾ ਵਰਤਣਾ ਨਹੀਂ ਚਾਹੁੰਦਾ, ਧਾਂਦਰੇ ਵਾਲਾ ਇਹ ਨਾਮ ਵਰਤਦਾ ਲੋਕਾਂ ਨੂੰ ਭੁਲੇਖਾ ਪਊਗਾ। ਕੋਈ ਹੋਰ ਨਾਂ ਸੋਚੋ, ਕੋਈ ਘੈਂਟ ਜਿਹਾ, ਚੰਗਾ ਸੋਚਦਿਆਂ ਤੇਰਾ ਨਾਮ, ਪਰ ਤੂੰ ਤਿਆਰ ਨਹੀਂ ਗਾਉਣ ਲਈ। ਨਾਂ ਮੈਂ ਆਪੇ ਰੱਖ ਦੂੰ ਤੇਰਾ ਕੋਈ ਨਾ ਕੋਈ, ਮੁੱਖੇ ਨੇ ਤਸੱਲੀ ਦਿੱਤੀ ਸੀ। ਸ਼ਾਮ ਨੂੰ ਨਾਟਕ ਚੱਲ ਰਿਹਾ ਸੀ। ਸਨਮੁਖ ਸਿੰਘ ਆਜ਼ਾਦ ਧਨੀ ਰਾਮ ਦੇ ਕੰਨ ਵਿੱਚ ਆ ਕੇ ਕਹਿਣ ਲੱਗਾ ਸੀ, ਲੈ ਬਈ ਕਾਕਾ, ਹੁਣ ਤੂੰ ਇਸ ਸੀਨ ਤੋਂ ਬਾਅਦ ਤਿਆਰ ਰਹੀਂ। ਜਦੋਂ ਮੈਂ ਤੈਨੂੰ ਇਸ਼ਾਰਾ ਕਰੂੰ, ਤੂੰ ਸਟੇਜ 'ਤੇ ਆ ਕੇ ਆਪਣਾ ਗੀਤ ਗਾ ਦੇਵੀਂ। ਪਰ ਮੇਰਾ ਨਾਂ ਕੀ ਆ? ਧਨੀ ਰਾਮ ਨੇ ਮੁੱਖੇ ਦੀ ਬਾਂਹ ਫੜ ਲਈ ਸੀ। ਉਹ ਨਹੀਂ ਮੈਂ ਤੈਨੂੰ ਦੱਸਣਾ, ਤੇਰੇ ਨਾਮ ਨੂੰ ਤਾਂ ਦੁਨੀਆ ਜਾਣੂਗੀ। ਮੁੱਖਾਂ ਬਾਂਹ ਛੁਡਾ ਕੇ ਸਟੇਜ ਕੋਲ ਚਲਿਆ ਗਿਆ ਸੀ। ਝਾਕੀ ਮੁੱਕੀ ਤੋਂ ਸਨਮੁੱਖ ਸਿੰਘ ਆਜ਼ਾਦ ਨੇ ਸਟੇਜ ਉੱਪਰ ਜਾ ਕੇ ਸਰੋਤਿਆਂ ਨੂੰ ਸੰਬੋਧਨ ਕੀਤਾ ਸੀ। ਪਿਆਰੇ ਸਰੋਤਿਓ, ਅੱਜ ਮੈਂ ਤੁਹਾਡੇ ਸਾਹਮਣੇ ਇੱਕ ਨਵਾਂ ਨਕੋਰ ਗਾਇਕ ਪੇਸ਼ ਕਰਨ ਜਾ ਰਿਹਾ ਹਾਂ। ਮੈਨੂੰ ਉਮੀਦ ਹੈ ਕਿ ਤੁਸੀਂ ਉਸਨੂੰ ਪਿਆਰ ਨਾਲ ਸੁਣੋਗੇ। ਉਹ ਬਹੁਤ ਹੀ ਸੁਰੀਲਾ ਗਾਇਕ ਹੈ ਅਤੇ ਉਸਦਾ ਨਾਮ ਹੈ ਅਮਰ ਸਿੰਘ ਚਮਕੀਲਾ। ਧਨੀ ਰਾਮ ਸਟੇਜ 'ਤੇ ਗਿਆ ਅਤੇ ਉਸਨੇ ਸੁੱਚਾ ਸੂਰਮਾ ਗੀਤ ਗਾਉਣਾ ਸ਼ੁਰੂ ਕਰ ਦਿੱਤਾ ਸੀ। ਸਾਰੇ ਸਰੋਤੇ ਮੰਤਰ ਮੁਗਧ ਹੋ ਕੇ ਉਸਨੂੰ ਸੁਣਦੇ ਜਾ ਰਹੇ ਸੀ। ਜਿਉਂ ਹੀ ਉਸਨੇ ਗੀਤ ਖਤਮ ਕੀਤਾ ਤਾਂ ਲੋਕਾਂ ਵਿੱਚ ਇੱਕ ਗਾਣਾ ਹੋਰ ਦੀ ਫਰਮਾਇਸ਼ ਆ ਗਈ ਸੀ। ਧਨੀ ਰਾਮ ਨੇ ਜੋਗੀ ਟਿੱਲਿਓਂ ਆ ਗਿਆ ਇੱਕ ਗੀਤ ਹੋਰ ਸੁਣਾ ਦਿੱਤਾ ਸੀ। ਉਸ ਰਾਤ ਸਾਰੇ ਧਨੀ ਰਾਮ ਨੂੰ ਧਨੀਆਂ ਦੀ ਬਜਾਏ ਅਮਰ ਸਿੰਘ ਚਮਕੀਲਾ ਆ ਕੇ ਛੇੜਦੇ ਰਹੇ ਸੀ। ਅਗਲੇ ਦਿਨ ਜਦੋਂ ਧਨੀ ਰਾਮ ਗਲੀ ਵਿੱਚੋਂ ਲੰਘ ਰਿਹਾ ਸੀ ਤਾਂ ਉੱਥੋਂ ਦੋ ਤਿੰਨ ਲੰਘਣ ਵਾਲੀਆਂ ਕੁੜੀਆਂ ਉਸ ਵੱਲ ਦੇਖਦੀਆਂ ਹੱਸਦੀਆਂ ਹੋਈਆਂ ਲੰਘੀਆਂ ਸੀ। ਉਹਨਾਂ ਵਿੱਚੋਂ ਇੱਕ ਕੁੜੀ ਬੋਲੀ ਸੀ, ਨੀ ਆ ਜਾਂਦਾ ਚਮਕੀਲਾ ਜਿਹਨੇ ਰਾਤ ਗੀਤ ਗਾਇਆ ਸੀ। ਉਸ ਕੁੜੀ ਦੁਆਰਾ ਉਚਾਰਿਆ ਚਮਕੀਲਾ ਸ਼ਬਦ ਧਨੀ ਰਾਮ ਦੇ ਕੰਨਾਂ ਵਿੱਚ ਸ਼ਹਿਦ ਘੁਲ ਗਿਆ ਸੀ। ਇੱਕ ਪਲ ਲਈ ਤਾਂ ਉਸਨੂੰ ਖੁਦ ਵੀ ਵਿਸਰ ਗਿਆ ਸੀ ਕਿ ਉਸਦਾ ਨਾਮ ਧਨੀ ਰਾਮ ਸੀ। ਉਸ ਦਿਨ ਤੋਂ ਬਾਅਦ ਉਸਨੇ ਸੱਚਮੁੱਚ ਹੀ ਆਪਣਾ ਨਾਮ ਧਨੀ ਰਾਮ ਨੂੰ ਭੁਲਾ ਕੇ ਆਪਣੇ ਨਾਲ ਅਮਰ ਸਿੰਘ ਚਮਕੀਲਾ ਜੋੜ ਲੈਣ ਦਾ ਫੈਸਲਾ ਕਰ ਲਿਆ ਸੀ। ਉਦੋਂ ਤੋਂ ਧਨੀ ਰਾਮ ਨੇ ਆਪਣੇ ਗੀਤਾਂ ਵਿੱਚ ਚਮਕੀਲਾ ਤਖਲਸ ਫਿੱਟ ਕਰਨਾ ਸ਼ੁਰੂ ਕਰ ਦਿੱਤਾ ਸੀ। ਬਹੁਤ ਬਹੁਤ ਧੰਨਵਾਦ ਦੋਸਤੋ, ਮਿਲਦੇ ਹਾਂ ਇੱਕ ਹੋਰ ਸਟੋਰੀ ਨਾਲ।